हाँ जी दोस्तों, मैं मनदीप सिंह दलिया उमरा डेयरी फार्म च स्वागत है सारे का। पिंड अपना टालियाँ तहसील बलाडा जिला मानसा। अज अपने को दो मझा सेल वास्ते ने, एक मझ का लगभग सौदा हो गया। एक ये मझ हैगी 20 किलो दुध तैयार से, आप तोल के लेती है सफर चौदह अपने को, चलो थोड़ा घट गई थी 2-3 तरीक की रात नई है। एक ये मझ हैगी, ये 2 तरीक की सूई हुई है, दूजा सूआ झोटी है, ये चौक के दंद चक्के ने, 2 तरीक की सूई हुई है। 12 किलो दुध हूँ लगभग तैयार है, थले 11-12 किलो लगभग रोज़ दुध वधी जाती है। पहले सूई भी आप देखी थी, आप नहीं सेल करी सी, अपने मित्र प्यारे नूं दित्ती सी, बहुत लंबा टाइम दुध दिता ने, 13-14 किलो दुध पहले सूए दिता होगा, हूँ दूजे सूए सूई है मगर कट्टी है। एक ये मझ की सूँ चवाई भी दिखावे पूरी, ये मझ सेल हुई हुई है। ये देखो तो आप जी 2 नंबर वाली झोटी वह दंद भी दिखा रहे हैं गाला करती, चौक के दंद चके हुए नजर ने। यदा रेट 1,30,000 रुपया जी दूजे नंबर वाली हैगी, पहले नंबर वाली झोटी का 1,53,000 का सौदा होया होगा। वीडियो आप सिर्फ त बना रहे हैं, चलो आपू भी चैनल दें मन के चलो 10-12 दिन हो गए थे वीडियो आपकी पशुआ की पई में, पर थोड़ा चैनल पर वीडियो ना पवे तो हफ्ते 10 दिन बाद वीडियो पानी पैंती है, नहीं 10-12 दिन के बच्चे आप 7-8 पशु बेचते, बिच 22-23 किलो दुद्ध वाली भी एक झोटी बेची हैगी, कुछ झड़ी जी लग गई थी, झड़ी के बिच भी पशु बिके ने अपने, पर ऐ भी आप दुध तैयार करके थोड़ा जहा वीडियो फिर पाउण ते विश्वास जहा रखते हैं जो दुध तैयार हो जाए। हुण जिहड़ी 2 नंबर वाली झोटी उहदा भी आप जो दुध तैयार हो गया उदो वीडियो अपलोड करांगे। इहदी तुहानूं चवाई भी दिखा रहे हैं, बिल्कुल नरम चवाई है। ये भी दूजा सूआ झोटी सी, पूरी ठंडी झोटी हैगी, 19 तरीक की सूई हुई है ये, 15-16 दिन इहनूं सूई नूं हो गए, तो 13वां दिन 12वां 13वां दिन सीगा सूई नूं जदों आपां 20 किलो दुध तोलिया सी इहदा, पर जे 1 किले दे खड़ी दिंदी तां दुध हुण 21-22 किलो दुध लगभग हो जांदा इहदा। बाल्टी खाली तुहानूं दिखाती बिल्कुल, ये भी आपां चवाई तां दिखा रहे हैं, चलो अपने चैनल पर वीडियो पई नहीं सी काफ़ी टाइम हो गया, नहीं तो ज़्यादातर मैं चैनल पर वीडियो उदों ही बनाउंदा जदों दुध तैयार हो जाए, तो फिर अगला जे 2 टाइम चोले 3 टाइम चोले। ये भी मैं मझ ताही खड़ा ली सी, अपने मित्र प्यारे सीगे उन्होंने मझे का, चलो दूजे दिन सौदा कर लिया अपने नाल, आपां उन्होंने दुध वीडियो पिछे 17-18 किलो ही दसा जिहड़ी मैं ग्रुप च वीडियो पाई सी, पर जदों उन्होंने दुध तलाया तो आपां इह मन कोल 19.5 किलो वांग दुध तलाता सीगा 19 तों बार, हुण भी मझ थले 20 दे लगभग दुध हैगा। जे 1 किले ते खड़ी रहिंदी मझे हुण 21-22 किलो दुध हो सकदा, वधिया सांभ संभाल ते 23-24 किलो दुध भी कर जाए। सूई भी थोड़े दिनां दी आ, 19 तरीक की सूई हुई आ, 15वां 16वां दिन अज नूं 16वां दिन सूई नूं 1,53,000 का सौदा होया होया, पूरे खुले कद की मगर ये कट्टा है बिल्कुल जैड ब्लैक कट्टा भी तैयार करने वाला है, पूरा टॉप का कट्टा ये मगर। जी 2 नंबर वाली मझ है वह अजे खड़ी है अपने को 1,30,000 रुपया रेट है, चौकी झोटी है वो, उम्मीद हैगी है भी 17-18 किलो दुध जाऊ जिस हिसाब ना उन्हें पहला क्ढा हुआ, बाकी दुध बाद भी रही है जो तो बोले चो खाली करी थी आप 3 तरीक ही अपने को आ गई थी, 3 तरीक ही खाली करती थी, खाली होंगी तो वह मन के चलो 2 डंग उन्हें कख भी नहीं खाधे से उपरा जहा कर थोड़ा जहा, तो फिर भी वह थले दुध हम 12 किलो के लगभग दुध तैयार है वह, अज 6 तरीक हो गई लगभग, 5-6 तरीक हो गई अज, तो उम्मीद है जो वह भी दुध तैयार हो गया आप भी पूरी चवाई की वीडियो पावे, जिन्ना दुध तैयार हो गया 15 हो जाए 16 हो जाए 17 हो जाए 18 हो जाए। चलो पहला कहा माड़ा होंगे कई बार दुध ना तैयार करे, पर उम्मीद हैगी है भी इतों तक दुध करूगी करूगी, बाकी जो दुध तैयार करके उदो वीडियो पावे उदों का रेट होर होगा, हुण दा रेट उहदा होर आ मगर उहदे कट्टी हैगी। दुध भी उहने बहुत लंबा टाइम दिता, बिना बच्चे तो भी दुध दिंदी रही हैगी उह, बच्चा चाहे छड्डो ना छड्डो, क्योंकि पिछला सूआ भी आपां तां देखिआ होइआगा, जिस किसी वीर ने लैनी होए स्क्रीन ते नंबर चल रहा है, जिहड़ी चवाई हो रही है इहदा लगभग सौदा हो गया। इहदी आपां चवाई सिर्फ कोई ऊं दिखा रहे हैं भी चलो, क्यों आपां पहलां भी बिच वीर कह दिंदे ने भी अगे कोई 20 किलो वाली मझ दे दो, क्यों जिहड़ा 9वां 10वां महीना दे थे थोड़ी जी ठंड हो जाती हैगी, पशु वधिया दुध कढ़दे तों पहलां गर्मी ज्यादा हुंदी आ ते मच्छर भी ज्यादा हुंदा, जी 20 किलो वाली भी 16-17 दिन दुध तो रह जाती हैगी, 9वें 10वें महीने च पशु सूआ वधिया दुध कढ़दा, तो जां फरवरी मार्च अप्रैल च इत्थे जे पशु जिहड़ा सूंदा वह दुध वधिया कढ़दा गा, क्यों ज़्यादा ठंड होवे फिर भी नहीं पशु दुध कढ़दा, तो ज़्यादा गर्मी च भी पशु दुध नहीं कढ़दा, बिल्कुल नरम चवाई है इहदी, कोई लेवे चकाण मीण नहीं हैगा, पूरी प्योर मुरा, ब्यूटीपन भी आ सुंदरता भी आ ते दुध भी आ दोनों चीज़ा ने, नहीं 15 दिन के लगभग सूई मझ कोई दुध इन्ना बनाउंदी नहीं हैगी, चलो आपने भी पैसे ला के लेती सी, आप भी दुध तो पैसे भर देंगे,
ਨਹੀਂ ਝੋਟੀ ਜੇ ਖੜਾ ਕੇ ਵੀ ਚਲੋ ਦੋ ਚਾਰ ਦਿਨ ਆਪਾਂ ਨੂੰ ਹੁੰਦਾ ਚਲੋ ਜਿਹੜਾ ਬਣਦੇ ਨੇ 5-7 ਹਜ਼ਾਰ ਆਪਦਾ ਵੱਧ ਵੀ ਬਣ ਜਾਂਦਾ ਕਦੇ 10 ਹਜ਼ਾਰ ਵੀ ਬਣ ਜਾਂਦਾ ਮੱਝ ਮਗਰ ਅਤੇ ਆਪਾਂ ਥੋੜ੍ਹਾ ਜਿਹਾ ਨਹੀਂ ਮੱਝ ਵੇਚਣੀ ਹੁੰਦੀ ਹੋਰ ਵੀ ਵਿਕ ਜਾਂਦੀ ਵਿੱਚ ਵੀਰਾਂ ਨੂੰ ਮਹਿੰਗੀ ਵੀ ਲੱਗਦੀ ਹੋਊਗੀ ਇਹ ਨਹੀਂ ਜੇ ਖੜਾ ਕੇ ਵੇਚਣੀ ਹੁੰਦੀ ਉਹ ਤਾਂ 21-22 ਕਿਲੋ ਵੀ ਤਲਾ ਦਿੰਦੇ ਦਾ ਮੱਝ ਦਾ ਬਾਕੀ 2 ਨੰਬਰ ਵਾਲੀ ਮੱਝ ਆ ਜਿਹੜੀ ਉਹਦਾ ਅਜੇ ਸੌਦਾ ਹੋਇਆ ਨਹੀਂ ਹੈਗਾ ਮਗਰ ਕੱਟੀ ਹੈਗੀ ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਆਪਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਹੈਗਾ 2 ਟਾਈਮ ਦੁੱਧ ਉਹਦਾ ਵੀ ਚੋ ਕੇ ਲਿਜਾਓ ਜੇ ਤੁਹਾਨੂੰ ਲੱਗਦਾ ਵੀ 12 ਕਿਲੋ ਦੁੱਧ ਹੈਗਾ ਤਾਂ ਸੌਦਾ ਕਰੋ ਅਤੇ ਬਾਕੀ ਆਪਾਂ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ ਜੇ ਕਿਸੇ ਵੀਰ ਨੇ ਉਹ ਹਿਸਾਬ ਨਾਲ ਸੌਦਾ ਕਰਨਾ ਹੋਵੇ ਤਾਂ ਜੇ ਦੁੱਧ ਘੱਟ ਗਿਆ ਤਾਂ ਵੀਰ ਸੌਦਾ ਛੱਡ ਵੀ ਸਕਦਾ ਹੈਗਾ ਜੇ ਦੁੱਧ ਨਾ ਤਿਆਰ ਹੋਇਆ ਉਮੀਦ ਹੈਗੀ ਆ ਵੀ ਜਿਹੜੇ ਹਿਸਾਬ ਨਾਲ ਅੱਧਾ ਅੱਧਾ 1.5-1.5 ਕਿਲੋ ਦੁੱਧ ਰੋਜ਼ ਦਾ ਉੱਠ ਰਹੀ ਆ ਉਹ ਹਿਸਾਬ ਨਾਲ ਉਮੀਦ ਹੈਗੀ ਵੀ 17-18 'ਤੇ ਦੁੱਧ 'ਤੇ ਜਾਊ ਬਾਕੀ ਦੇਖਦੇ ਹਾਂ ਕਿੰਨੇ ਕੁ ਦੁੱਧ 'ਤੇ ਜਾਂਦੀ ਹੈਗੀ ਉਹ ਅਜੇ ਝੋਟੀ ਵੀ ਚੌਗੀ ਆ ਉਹ ਕਹਿਣ ਨੂੰ ਪਹਿਲਾ ਸੂਆ ਵੀ ਕਹਿ ਲਈਏ ਪਹਿਲੇ ਸੂਏ ਵੀ ਚੱਲੂ ਪਰ ਦੂਜਾ ਸੂਆ ਸੂਈ ਹੋਈ ਆ ਉਹ ਕੋਈ ਧਾਰ ਇਹਦੀ ਘੱਟ ਵੱਧ ਨਹੀਂ ਹੈਗੀ ਬਿਲਕੁਲ ਬਰਾਬਰ ਥਾਣ ਨੇਗੇ ਠੰਡੀ ਵੀ ਪੂਰੀ ਹੈ ਮੈਸ ਕੋਈ ਇਹ ਨਹੀਂ ਹੈਗਾ ਵੀ ਜਿੱਥੇ ਬੈਠੀ ਹੈ ਮੈਸ ਮੰਨ ਕੇ ਚੱਲੋ 24 ਘੰਟਿਆਂ 'ਚ ਗੋਹਾ ਵੀ ਇਹਨੇ 3 ਵੱਧ ਤੋਂ ਵੱਧ 4 ਫੋਸ ਹੀ ਕਰਨੇ ਪੂਰੇ ਡਬਲ ਫੋਸ ਕਰਦੀ ਹੈਗੀ ਬਹੁਤ ਠੰਡੀ ਮੈਸ ਆ ਨਹੀਂ ਘਰ ਰੱਖਣ ਵਾਲੀ ਮੱਝ ਆ ਚਲੋ ਆਪਣਾ ਥੋੜ੍ਹਾ ਸੇਲ ਪਰਚੇਜ ਦਾ ਕੰਮ ਜ਼ਿਆਦਾ ਆ ਸੇਲ ਜ਼ਿਆਦਾ ਕਰਦੇ ਹਾਂ ਆਪਾਂ ਵੀਡੀਓ ਆਪਾਂ ਤਾਂ ਪਾ ਰਹੇ ਹਾਂ ਕੋਈ ਆਪਾਂ ਨੂੰ ਇਹ ਸ਼ੌਂਕ ਨਹੀਂ ਹੈਗਾ ਵੀ ਆਪਾਂ ਚੈਨਲ 'ਤੇ ਜਾਂ ਵੀਡੀਓ ਪਾ ਦਈਏ ਕਿਉਂ ਮੇਰੀ ਮਜਬੂਰੀ ਜੀ ਹੋਈ ਪਈ ਆ ਵੀ ਹੁਣ 10-12 ਦਿਨ ਹੋ ਗਏ ਵੀਡੀਓ ਪਈ ਨਹੀਂ ਹੈਗੀ ਚੈਨਲ 'ਤੇ ਚਲੋ ਪਾ ਦਈਏ ਅਤੇ ਜਾਂ ਮੈਂ ਵੀਡੀਓ ਉਦੋਂ ਬਣਾਉਂਦਾ ਪਸ਼ੂ ਨਾ ਸੇਲ ਹੋਇਆ ਹੋਵੇ ਦੁੱਧ ਤਿਆਰ ਹੋਵੇ ਕਿਉਂ ਮੇਰੇ ਕੋਲ ਊਂ ਵੀ ਗਾਹਕ ਰੋਜ਼ ਮੰਗਾਉਂਦੇ ਮੇਰੀ ਇੱਕ ਦੀ ਐਵਰੇਜ ਲਗਭਗ ਰੋਜ਼ ਮੱਝ ਦੀ ਢਲੀ ਜਾਂਦੀ ਆ ਚਲੋ ਜੇ 2 ਦਿਨ ਉੱਧਰ ਭਾਲਣ 'ਤੇ ਵੀ ਲੱਗ ਜਾਂਦੇ ਪਿੱਛੇ ਜੇ ਮੈਂ 3 ਤਰੀਕ ਨੂੰ ਲੈ ਕੇ ਆਇਆ ਸੀਗਾ 4 ਤਰੀਕ ਨੂੰ ਮੈਂ 2 ਮੱਝਾਂ ਸੇਲ ਕਰਤੀਆਂ ਸੀ 3 ਮੱਝਾਂ ਸੇਲ ਕਰਤੀਆਂ ਸੀ ਇੱਕ ਦਿਨ 'ਚ ਹੀ 3 ਸ਼ਾਇਦ 2 ਜਾਂ 3 ਸੇਲ ਕਰਤੀਆਂ ਸੀਗੀਆਂ ਵੀ ਉਸ ਹਿਸਾਬ ਨਾਲ ਰੋਜ਼ ਦੀ ਮੇਰੀ ਇੱਕ ਉਹਦੀ ਐਵਰੇਜ ਨਿਕਲੀ ਜਾਂਦੀ ਆ ਰੋਜ਼ ਦੀ ਕਈ ਵਾਰ 1-2 ਦਿਨ ਖਾਲੀ ਵੀ ਨਿਕਲ ਜਾਂਦਾ ਪਰ ਵੀਡੀਓ ਮੈਂ ਉਦੋਂ ਪਾਉਣਾ ਹੁੰਦਾ ਚੈਨਲ 'ਤੇ ਜਦੋਂ ਮੇਰੇ ਕੋਲ ਪਸ਼ੂ ਨਾ ਵਿਕੇ ਜਾਂ ਦੁੱਧ ਤਿਆਰ ਹੋ ਜੇ ਚਲੋ ਇਹ ਮੇਰੇ ਕੋਲ ਖੜੀ ਸੀ ਅਜੇ ਉਹਨਾਂ ਨੇ ਵੀਰਾਂ ਕੋਲ ਥੋੜ੍ਹੀ ਜਿਹੀ ਪੇਮੈਂਟ ਦੀ ਦਿੱਕਤ ਸੀਗੀ ਨਹੀਂ ਸੌਦਾ ਇਹਦਾ ਵੀ ਤੀਜੇ ਦਿਨ ਲਗਭਗ ਹੋ ਗਿਆ ਸੀ ਇਹਦਾ 2 ਦਿਨ 2-3 ਤਰੀਕ ਹੀ ਸ਼ਾਮ ਨੂੰ ਆਈ ਹੋਈ ਸੀ ਮੇਰੇ ਕੋਲ 4 ਤਰੀਕ ਨੂੰ ਸੌਦਾ ਇਹਦਾ ਹੋ ਗਿਆ ਸੀਗਾ ਅਤੇ ਚਲੋ ਆਪਾਂ ਫਿਰ ਮੱਝ ਖੜੀ ਸੀ ਤਾਂ ਹੀ ਮੇਰੇ ਕੋਲ ਦੁੱਧ ਕਰ ਗਈ ਵਧੀਆ ਸੌਦੇ ਤੋਂ ਬਾਅਦ ਵੀ ਇਹ ਆਪਾਂ 17-18 ਕਿਲੋ ਕਹਿ ਕੇ ਸੌਦਾ ਕਰਿਆ ਸੀ ਅਗਲੇ ਨਾਲ ਅਤੇ ਦੁੱਧ ਨੇ ਫਿਰ ਵੀ ਵਧੀਆ ਕਢਾ ਤਾ ਹੁਣ ਵੀ ਮੰਨ ਕੇ ਲਗਭਗ 20 ਕਿਲੋ ਦੁੱਧ 'ਤੇ ਚੱਲੀ ਜਾਂਦੀ ਹੈਗੀ ਇਹ ਬਾਕੀ ਆਪਾਂ ਦੁੱਧ ਐਂ ਮੰਨ ਕੇ ਚੱਲੋ ਵੀ ਕੋਈ ਆਪਣੇ ਕੋਲ ਹਰਾ ਹੁਰਾ ਵੀ ਨਹੀਂ ਹੈਗਾ ਨੋਰਮਲ ਚਰਾਈ ਵੀ ਚਾਰ ਖੁੱਲ੍ਹਾ ਕਰਦੀ ਹੈਗੀ ਜ਼ਿਆਦਾ ਵੀ ਪਾਉਣਾ ਹੋਵੇ ਖਾ ਵੀ ਜਾਊ ਪਰ ਐਂ ਵੀ ਹਜੇ ਪਸ਼ੂ ਆਉਂਦਾ ਕਈ ਵਾਰ ਜ਼ਿਆਦਾ ਖਾ ਕੇ ਜਾਂ ਮੋਕ ਮਾਰ ਜਾਂਦਾ ਪਸ਼ੂ ਫਿਰ ਦੁੱਧ ਟੁੱਟਦਾ ਹੈਗਾ ਬਦਨ ਦੀ ਬਜਾਏ ਜਿੰਨਾ ਕੁ ਹਾਜ਼ਮ ਕਰ ਲਏ ਫਿਰ ਆਪਾਂ ਉਨਾ ਕੀ ਪਾਉਣੇ ਆ 1 ਕਿਲੋ ਗੁੜ ਪਾਉਣੇ ਇਹਨੂੰ ਰੋਜ਼ ਦਾ ਗੁੜ ਅਕਸਰ ਹੀ ਮੈਂ ਜਿਹੜੀ ਦੁੱਧ ਵਾਲੀ ਮੱਝ ਆ ਜੇ ਖਾਵੇ ਤਾਂ ਮੈਂ ਜ਼ਰੂਰ ਪਾਉਣਾ ਜੇ ਕੋਈ ਖਾਂਦੀ ਨਹੀਂ ਤਾਂ ਅੱਡ ਗੱਲ ਆ ਬਾਲਟੀ ਵੀ ਤੁਸੀਂ ਦੇਖ ਸਕਦੇ ਹੋ ਪਿਛਲੇ ਥਾਂ ਆਪਾਂ ਬਿਲਕੁਲ ਲਗਭਗ ਖਾਲੀ ਕਰਦੇ ਉਸ ਮਾੜਾ ਮੋਟਾ ਜਿਹਾ ਮੂਹਰੋਂ ਵੀ ਬੱਚਾ ਵੀ ਮੂੰਹ ਮਾਰ ਗਿਆ ਹੋਊਗਾ ਟਾਈਮੋ ਟਾਈਮ ਹੀ ਜਵਾਈ ਹੋਈ ਹੋਈ ਹੈ ਜੀ ਤੜਕੇ ਨਾਲੋਂ ਐਂ ਮੰਨ ਕੇ ਚਲੋ ਵੀ 10-20 ਮਿੰਟ ਪਹਿਲਾਂ ਹੀ ਹੋ ਰਹੀ ਹੋ ਜਵਾਈ ਕੋਈ ਥਣ ਘੱਟ ਵੱਧ ਨਹੀਂ ਹੈਗਾ ਅਗਲੇ ਥਣਾਂ 'ਚ ਵੀ ਲਗਭਗ ਇਹਨੇ 1/2 ਕਿਲੋ ਦੁੱਧ 1/2 ਕਿਲੋ ਤੋਂ ਉੱਪਰ ਹੀ ਭਾਰ ਰੱਖਿਆ ਉਹ ਵੀ ਚੱਲ ਆਪਾਂ ਬੱਚੇ ਨੂੰ ਛੱਡ ਦਾਂਗੇ ਮੂਹਰਲੇ ਥਣ ਆਪਾਂ ਬੱਚੇ ਨੂੰ ਛੱਡਦੇ ਪਿੱਛੇ ਵੀ ਮਾੜੀਆਂ ਮੋਟਾ ਧਾਰਾਂ ਹੀ ਹੈਗੀਆਂ ਨੇ ਬਾਲਟੀ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਪੂਰੀ ਫੁੱਲ ਬਾਲਟੀ ਭਰਤੀ ਇਹਨੇ ਕੱਟੇ ਵਾਲਾ ਦੁੱਧ ਤਿਆਰ ਆ ਇਹ ਥੱਲੇ ਚਲੋ ਹੁਣ ਸੌਦਾ ਹੋ ਗਿਆ ਆਪਾਂ ਤਾਂ ਵੀਡੀਓ ਤਾਂ ਹੀ ਪਾਈ ਆ ਵੀ ਚਲੋ ਆਪਣੀ ਵੀਡੀਓ ਨਹੀਂ ਪਈ ਸਕਦਾ ਪਿੱਛੇ ਵੀ ਦੱਸ ਕੇ ਹਟਿਆਂਗੇ 1,53,000 ਦਾ ਸੌਦਾ ਹੋਇਆ ਇਹਦਾ ਮਗਰ ਕੱਟਾ ਗਾ 2 ਨੰਬਰ ਵਾਲੀ ਮੱਝ ਦੇ ਮਗਰ ਕੱਟੀ ਹੈਗੀ ਕੈਮਰਾ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਲਟੀ ਦੇ ਉੱਪਰ ਆ ਚਲੋ ਆਪਾਂ ਮੱਝ ਸੇਲ ਕਰੀਏ ਕਿਹੜੇ ਤਾਂ ਹੀ ਮੈਂ ਖਾਲੀ ਬਾਲਟੀ ਨਹੀਂ ਤਰੀ ਮੈਂ ਚਲੋ ਅਸੀਂ ਅੰਦਾਜ਼ਾ ਜਿਹਾ ਦੇਖ ਲੈਂਦੇ ਕਿੰਨਾ ਕੁ ਦੁੱਧ ਆ 1 ਕਿਲੋ ਦੇ ਲਗਭਗ ਬਾਲਟੀ ਆਪਣੀ ਕੋਈ 10-20 ਗ੍ਰਾਮ ਦਾ ਫਰਕ ਹੋਊਗਾ ਕੰਡਾ ਥੋੜ੍ਹਾ ਜਿਹਾ ਚਾਰਜ ਨਹੀਂ ਸੀਗਾ ਬੈਂਟਰੀ ਲੋਅ ਦਿਖਾ ਗਿਆ ਚਾਰਜ 'ਤੇ ਲੱਗਿਆ ਨਹੀਂ ਸੀਗਾ ਥੋੜ੍ਹਾ ਚਾਰਜ 'ਤੇ ਕੰਡਾ ਪਲੱਗ 'ਚ ਪਾ ਕੇ ਤੁਹਾਨੂੰ ਦੁਬਾਰੇ ਦੁੱਧ ਦਿਖਾਉਣੇ ਵੀ ਕਿੰਨਾ ਕੁ ਦੁੱਧ ਹੋਇਆਗਾ ਕਿਉਂ ਮੇਰੀ ਕੋਈ ਤਿਆਰੀ ਹੈ ਨਹੀਂ ਸੀ ਵੀ ਦੁੱਧ ਚਵਾਵਾਂਗੇ ਚਲੋ ਮੈਨੂੰ ਐਂ ਸੀ ਵੀ ਹੁਣ ਵੀਡੀਓ ਨਹੀਂ ਪਈ ਹੈਗੀ ਨਹੀਂ ਵੀਡੀਓ ਬਣਾਉਣ ਦਾ ਮੇਰਾ ਕੋਈ ਜ਼ਰੂਰੀ ਨਹੀਂ ਸੀਗਾ ਮੈਂ ਜੁਰਮਾਨੀ ਦਾ ਕੰਡਾ ਵੀ ਫਿਰ ਆਪਾਂ ਚਾਰਜ ਕਰ ਲੈਂਦੇ
ਵੱਟਾ ਧਰ ਕੇ ਆਪਾਂ ਕੰਡਾ ਵੀ ਚੈੱਕ ਕਰਾਉਂਦੇ, ਬਾਲਟੀ ਵੀ ਖਾਲੀ ਧਰਦੇ। ਤਾਂ ਮੈਨੂੰ ਇਹ ਚਲੋ ਵੀ ਦੁੱਧ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਵੀ ਜਿੰਨਾ ਕੁ ਦੁੱਧ ਹੋਇਆ। ਚਲੋ ਕਿਉਂ ਮੱਝ ਦਾ ਸੌਦਾ ਹੋ ਰਿਹਾ ਸੀ, ਇਹਦਾ ਹੋਇਆ ਵਾ ਸੀਗਾ, ਲਗਭਗ ਪਾਸ ਹੋਈ ਵੀ ਸੀ ਇਹ ਚਵਾਈ। ਮੈਂ ਪਹਿਲਾਂ ਵੀ ਦਿਖਾ ਦਿੱਤੀ ਸੀ ਵੀਰਾਂ ਨੂੰ, ਇਹਨਾਂ ਨੂੰ ਜਿਹਨਾਂ ਨੇ ਲਿੱਤੀ ਆ। ਦੇਖੋ ਕੰਡਾ ਬਿਲਕੁਲ ਉੱਪਰ ਆ, ਇਹ ਜੀਰੋ ਚੈੱਕ ਕਰ ਸਕਦੇ ਹੋ ਤੁਸੀਂ। 1 ਕਿਲੋ ਦੀ ਆਪਣੀ ਬਾਲਟੀ ਆ, 8 ਕਿਲੋ 760 ਗ੍ਰਾਮ ਦੁੱਧ ਹੋ ਗਿਆ, ਅੱਧਾ ਪੌਣਾ ਕਿਲੋ ਦੁੱਧ ਬੱਚੇ ਨੂੰ ਛੱਡਤਾ। ਸਤਿ ਸ਼੍ਰੀ ਅਕਾਲ।